बारिश हो रही है, आप कुछ कहना चाहेंगे? हैं गाइस, आप कुछ कहना चाहेंगे? बारिश हो रही है। बिस्मिल्लाहिर्रहमानिर्रहीम, अस्सलामुअलैकुम। इस दुआ में के साथ कुछ लोग खैरियत से होंगे, खुश होंगे। आज की वीडियो करते हैं जी शुरू। वीडियो को स्किप नहीं करें, वीडियो को पूरा देखिएगा। आप में से लोग मेरे चैनल पर नए हैं, जिन्होंने तक मेरे चैनल को सब्सक्राइब नहीं किया, फटाफट पहले मेरे चैनल को सब्सक्राइब कर लें। फुल जो है ना भाई साहब, आज मज़ेदार सा मौसम बना हुआ है। बिल्कुल हल्की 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 सी जो है ना रिमझिम हो रही है। मज़े मज़े की चेक करें पौधों पे जो है ना कैसे बारिश की बूंदें पड़ी हुई हैं। बिल्कुल जो है ना आज मज़े का मौसम लग रहा है। बारिश तो खैर तकरीबन आए दिन आजकल आपको पता है होती ही रहती है, लेकिन आज जो है ना वाइब कुछ मतलब के मज़े की या फीलिंग कुछ अलग ही है। सही है, ऐसे हल्की हल्की रिमझिम हो रही है, मतलब कि फुल मज़ेदार जो है ना मौसम आज लग रहा है। और ये जो दरख्त है ना बड़ा प्यारा लग रहा है, पता नहीं किस चीज़ का है। इसके ऊपर जो है ना बड़ा पानी ठहरा हुआ है, इसे बंदा हिलाए ऊपर से। एक मिनट, ये देखने, ये इसका अभी जो है ना फल लग रहा है ऊपर, पता नहीं ये किस चीज़ का पौधा है। अमरूद अमरूद जितने ना इसके ऊपर वो गोल गोल लगता है, कुछ समझ नहीं आती वो क्या। अभी ये फल लगा हुआ है ना, जब बनेगा ना इसके ऊपर मैं आपको दिखाऊँगी। और मेरा दिल कर रहा है जो इस दरख्त के ऊपर पानी पड़ा हुआ ना, बारिश का पड़ रहा है, इसको हिलाएँ और जो है ना गिराएँ अपने ऊपर। इतना सुकून बस भिजना ही होर तो जो ना भिज गया। बाकी मौसम इन्ने का इन्ने मज़ेदार बनया तो सू पता है। फिर अम्मी जो साढ़े ना कि सुकून नहीं करते हैं, सू वेलियाँ कि बैठिया वेख नहीं सकते है। बारिश वाला मौसम है, खान पकान वाला मौसम है, तो अम्मी हो जो ना एक कम खोल के साढ़े लिए बह गए ने कि मेरिया धियाँ वेलियाँ ना कि बह गए कि सुकून ना कर जरा काम खोल के बैठे ना। वो ही एक मतलब कि काम करने का मौसम भी नहीं है, वो भी जो मौसम के हिसाब से काम शाम होंगे। ज्यादातर जो वाला काम पिंडा थां ही होंगे, हूं तो ज्यादातर नहीं कह सकते क्योंकि हूँ बहुत घट हो गया। पहला पहला ही ज्यादातर होंगे पहला जमाने से, लेकिन अम्मी जो रही घर के हुकूमत सू सुकून बैठे वेख नहीं सकते। तो वेले ही सू पता है, मैं भी घर अहमद की मामा भी हूँ इतने जा रहे, अहमद स्कूल जाते तो भी हूँ इतने ही ने। तीजा भी अज घर ही नहीं गई सारी सीखन क्योंकि मौसम थोड़ा इस तरह का ही, अम्मी जो रंज रहना सू ला दिता है। ऐ नहीं कि बस एक दिन वास्ते काम ने, वो तकरीबन जरा ना कोई 15-20 दिन वास्ते लगातार डेली रूटीन के नाल काम ने। गैस करो हाँ गेरा काम हो सकता, बाकी तुम जब मैं समझा नहीं हो तक तुम जरा गैस कर लो। ऐ जे भाइया साडा काम चेक कर लो, हूं असि रौला पाना जे भाइया। ऐ चेक करो, मैदा अम्मी जोरा मंगवा लिया, जो तुम वहा नहीं है मंगवाया माशाल्लाह किन्ना के फिलहाल जो है ना इन्ना के अम्मी जोरा गुन के डब्बे में कोल रखे है। समझ तुहानू आ गई होनी केरा काम, बाकी जो नहीं ना आई गया की काम हो रहा है। काम हो रहा है भाइया पोटिया जेनिया सेवियां वटिया जा रही ने, तकरीबन हर साल जो अम्मी जो है वटवाते ने साढ़े को भी आप भी जो वटते ने। अम्मी हूं जब मौसम है ही मैं क्या सवार शुरू कर छे की मतलब मैं सवार बुद्ध मंगा शंगल की गल नहीं की। मौसम में पूछ लिया है ही सेवी वटना मैं दसो। आहो नहीं जो मतलब मौसम दारिश शुरू हो जाए ना, शुरू पिछले महीने च वटनिया है ना, गर्मी सुनदिया नहीं बारिश शुरू होने पहला पहला सेवियां वटिया जाए। बारिश मतलब सुखदिया नहीं, आहो ओदू वटिया को नहीं ते हूं जरा ना बारिश शुरू हो गई ने। मैं आख्या गर्मी है
ਅਸੀਂ ਬੜੀ ਜਾਨ ਦਵਾਈ ਅੰਮੀ ਹੋਰੀ ਹਰ ਰੋਜ਼ ਵੀ ਆਉਂਦੇ ਹਨ, ਅਸੀਂ ਮਤਲਬ ਬੜਾ ਬਹਾਨੇ ਲਾ ਲਾ ਕਿ ਕਦੀ ਮੈਂ ਕਹਿੰਦਾ ਅੰਮੀ ਮੁੰਜੀ ਲਾ ਲਓ ਬਾਹਰ ਫੇਰ ਕਰਾਂਗੇ, ਕਦੀ ਕੁਛ ਕਦੀ ਕੁਛ, ਮਤਲਬ ਕਿ ਇਹ ਕਿ ਨਾ ਵੱਟਣੀਆਂ ਪੈਣ, ਬਹਾਨੇ ਲਾ ਲਾ ਕੇ ਨਾ ਗਾਂ ਦਿਨ ਟੱਪ ਜਾਣ, ਪਰ ਅੰਮੀ ਜੋਰੀ ਹੁਣ ਅਸੀਂ ਫੁੱਲ ਟੋਟਲੀ ਅਸੀਂ ਵਿਹਲੇ ਹਾਂ, ਅੰਮੀ ਜੋਰੀ ਆਖਿਆ ਮੇਰੀਆਂ ਧੀਆਂ ਵਿਹਲੀਆਂ ਰਹਿਣ ਰੈਸਟ ਕਰਨ, ਸਾਰਾ ਦਿਨ ਸੁੱਤੀਆਂ ਰਹਿੰਦੀਆਂ ਨੇ, ਐਂ ਕਿਸੇ ਹੋ ਸਕਦਾ ਅੰਮੀ ਜਰਾ ਅੰਮੀ ਜਰਾ ਮੰਗਵਾ ਲਿਆ ਮੈਂ ਇੱਦਾਂ ਹੱਸ ਦੀ ਗੱਲ ਜਿੱਦਾਂ ਮੈਂ ਇੱਦਾਂ ਪਹਿਲਾਂ ਪੰਖਾ ਬੰਦ ਕਰ ਲੈਣ ਭਾਵੇਂ ਆਵਾਜ਼ ਬੜੀ ਹੁੰਦੀ ਹੈ, ਜਿਸ ਦਿਨ ਮੰਗਵਾਇਆ ਨਾ ਮੈਂ ਇੱਦਾਂ ਛਾਪੜਾਂ 'ਚ ਮੈਂ ਇੱਦਾਂ ਸੀ, ਤਿੰਨ ਛਾਪਰ ਹਿੰਦੂ ਛਾਪੜਾਂ 'ਚ ਮੈਂ ਇੱਦਾਂ ਸੀ, ਅੱਗੇ ਚੀਨੀ ਸੀ ਅਤੇ ਹਮਜ਼ਾ ਲਿਆ ਕੇ ਬਰਜੀ ਖਾਨ 'ਚ ਰੱਖਿਆ, ਮੈਂ ਤੁਹਾਡੇ ਸ਼ਿਪ ਘਰ ਆਉਂਦੇ ਮੈਨੂੰ ਇਹ ਚੀਨੀ ਮੇਰੇ ਦੂਰ ਦੂਰ ਤੱਕ ਨਹੀਂ ਸੀ, ਮੈਂ ਹੁਣ ਪੱਧਰ ਛੱਤਰ ਪੈਂਦੀ ਮੀਰੋ ਨਾ ਕਿੱਥੇ ਵਟਾਉਣੀਆਂ ਸੇਵੀਆਂ, ਉਹ ਮੈਂ ਚੈੱਕ ਕਰਨ ਲੱਗੀ ਕਿ ਚੀਨੀ, ਮੈਂ ਇੰਨੀ ਵਾਰੀ ਚੀਨੀ ਮੰਗਵਾ ਲਈ ਤਿੰਨ ਛਾਪਰ ਪੰਜ ਪੰਜ ਕਿਲੋ ਦੇ, ਮੈਂ ਇੰਜ ਕਰਕੇ ਨਾ ਚੈੱਕ ਕੀਤੀ ਅਤੇ ਅੱਗੋਂ ਮੈਨੂੰ ਜਦੋਂ ਮੈਂ ਵੇਖਿਆ ਨਾ ਮੈਂ ਇੱਦਾਂ ਹਮਦਾ ਵੀ ਖੋਲ ਲੋਤਾ, ਮੈਂ ਕਿਹਾ ਉਹ ਤੇਰੀ ਉਹਦੇ ਮੈਂ ਗੱਲ ਕਹੀ ਨਾ ਉਹਨੇ, ਮੈਂ ਕਿਹਾ ਨਹੀਂ ਹਮਦਾ ਬੜਾ ਸਹਿਮਦ ਆਉਂਦਾ ਉੱਡੀਆਂ ਧਾਨੀਆਂ ਨੀਂਦਾਂ, ਚਲੋ ਹਜ਼ਾਰ ਤੁਸੀਂ ਹੁਣ, ਅਤੇ ਅੱਜ ਜਿਹੜਾ ਨਾ ਸੋਮਵਾਰ ਸੀ ਅਤੇ ਅੰਮੀ ਜੀ ਉਹਨੂੰ ਅਸੀਂ ਕਹਿੰਦੇ ਅੰਮੀ ਜੀ ਅੱਜ ਨਹੀਂ ਸ਼ੁਰੂ, ਅੰਮੀ ਨੇ ਕਿਹਾ ਸੀ ਅੱਜ ਮੰਗਲ ਹੈ ਮੰਗਲਵਾਰ ਦੇ ਲਈ, ਤੁਹਾਨੂੰ ਪਤਾ ਇੰਜ ਸੁਪਰ ਸਟੇਸ਼ੀਅਸ ਹੈ ਇੰਜ ਬੜੀਆਂ ਕਰਦੇ ਕਿ ਮੰਗਲਵਾਰ ਦਿਨ ਕੰਮ ਸ਼ੁਰੂ ਕਰੋ ਅਤੇ ਇੰਜ ਹੋ ਜਾਂਦਾ, ਜੁਮੇਰਾਤ ਵਾਲੇ ਦਿਨ ਕਰੋ ਅਤੇ ਇੰਜ ਹੋ ਜਾਂਦਾ, ਬੁੱਧਵਾਰ ਦਿਨ ਕਰੋ ਕੰਮ ਸਹੀ ਹੁੰਦਾ, ਬੁੱਧ ਹਰ ਕੰਮ ਸੁੱਧ, ਆਪਣੇ ਕੋਲ ਮਤਲਬ ਇਸ ਤਰ੍ਹਾਂ ਦੇ ਬਣਾਏ ਹੁੰਦੇ ਨੇ ਬੁੱਢੀਆਂ ਛੁੱਟੀਆਂ ਨੇ, ਅਸੀਂ ਵੀ ਨਾ ਜੇ ਉਹੀ ਕੀ ਕਰਨ ਲੱਗੇ ਇਸਤੇਮਾਲ ਅਹਿਮਦ ਸੁਬਹ ਸੁਬਹ ਨਾ ਟਾਈਮ ਨਾਲ ਕੰਮ ਸ਼ਮਾ ਕਰਕੇ ਮੇਰੇ ਵਿਹਲੇ ਬਹਿ ਕਹਿੰਦੇ ਲਿਆਉਣੀ ਆਟਾ ਮਾਲਾਂ, ਅਤੇ ਅਹਿਮਦ ਮਾਵਾਂ ਕਹਿੰਦੇ ਹਨ ਅੱਜ ਹੈ ਸਮਾਜ ਤੁਸੀਂ ਕਹਿ ਰਹੇ ਅੱਜ ਮੰਗਲ ਹੈ ਅੱਜ ਨਾ ਕਰੋ ਕੱਲ੍ਹ ਬੁੱਧ ਅਤੇ ਹਰ ਕੰਮ ਸੁੱਧ ਅਤੇ ਕੱਲ੍ਹ ਸ਼ੁਰੂ ਕਰਦੇ ਹੋ, ਅਮੀ ਬਾਹਰ ਨੂੰ ਗਏ ਫਿਰ ਅਸੀਂ ਲਾ ਕੇ ਤਾਂ ਆ ਕੇ ਤੁਸੀਂ ਕਹਿੰਦੇ ਵੀ ਅੱਜ ਮੰਗਲ ਹੈ ਤਾਂ ਸੋਮਵਾਰ ਲਿਆਓ ਅਤੇ ਮੈਂ ਆਟਾ ਸ਼ੁਰੂ ਕਰਾਂ, ਨਾਲ ਹੀ ਜਿਹੜਾ ਨਾ ਬੱਦਲ ਸ਼ੁਰੂ ਹੋ ਗਿਆ ਜਦੋਂ ਅੰਮੀ ਲੱਗੇ ਨਾ ਅਸੀਂ ਆਟਾ ਗੁੰਨਣ ਛੁੰਨਣ ਮਲਣ ਮੈਂ ਇੱਦਾਂ ਉਦੋਂ ਅਸੀਂ ਧੁੱਪ ਨਿਕਲੀ ਸੀ, ਅੰਮੀ ਹੋਰ ਅੰਮ ਲਿਆ ਆਟਾ ਨਾਲ ਜਿਹਾ ਨਾ ਧੁੱਪ ਨਿਕਲ ਆਈ, ਤੂੰ ਇੱਥੇ ਜਿਹਾ ਨਾ ਵੱਟਦੇ ਜੇ ਪਈ ਅੰਮੀ ਹੋਰਾਂ ਵੀ ਸ਼ੁਰੂ ਕੀਤੀਆਂ ਨੇ, ਬਿੱਲੀ ਮੈਡਮ ਵੀ ਬੈਗ ਵੱਟ ਰਹੀ ਹੈ ਅਜੇ, ਅਤੇ ਇੱਧਰ ਜਿਹਾ ਨਾ ਇਸ ਛਾਬੇ 'ਚ ਬਹਿ ਕੇ ਅਤੇ ਅਹਿਮਦ ਦੀ ਮਾਮਾ ਵੱਟ ਰਹੇ ਹਨ, ਇਹ ਮੇਰਾ ਛਾਬਾ ਜੀ ਖਾਲੀ ਪਿਆ ਮੈਂ ਜਿਹੜਾ ਹਜੇ ਸ਼ੁਰੂ ਨਹੀਂ ਕੀਤਾ, ਅਤੇ ਇਹ ਜਿਹੜੇ ਛਾਬੇ ਨੇ ਨਾ ਇਹ ਬਹੁਤ ਸਪੈਸ਼ਲ ਜਿਹੜੇ ਨਾ ਅੰਮੀ ਹੱਥ ਦੇ ਬਣੇ ਨੇ ਨਾ ਇਹ ਪੈਰਾਂ ਦੇ ਬਣੇ ਨੇ, ਇਹ ਛਾਬੇ ਜਿਹੜੇ ਨਾ ਹੱਥ ਦੇ ਬਣੇ ਨੇ ਛਾਬੇ, ਹੁਣ ਤੁਹਾਨੂੰ ਪਤਾ ਪਲੇਟਾਂ ਇਸਤੇਮਾਲ ਕਰਨੇ ਜਾਂ ਫਿਰ ਪਲਾਸਟਰ ਦੇ ਇਸ ਤਰ੍ਹਾਂ ਦੇ ਛਾਬੇ ਬਣੇ ਇਸਤੇਮਾਲ ਅਸੀਂ ਲੋਕ ਕਰਨੇ ਆ, ਪਰ ਸਾਡੇ ਘਰ ਇਹ ਹੈ ਨੇ, ਪਰ ਰੋਟੀ ਖਾਣ ਵਾਸਤੇ ਇਸਤੇਮਾਲ ਨਹੀਂ ਕਰਦੇ, ਨਵੇਂ ਜਿਹੇ ਨਾ ਸਪੈਸ਼ਲ ਸੇਵੀਆਂ ਵਟਣ ਵਾਸਤੇ ਰੱਖੇ ਨੇ, ਕਿ ਮਹਿਮਾਨ ਵਗੈਰਾ ਆਏ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਛਾਬੇ 'ਚ ਰੋਟੀ ਦਿੰਦੇ ਹਾਂ, ਬਾਕੀ ਜਿਹੜੇ ਨਾ ਸੇਵੀਆਂ ਵਟਣ ਵਾਸਤੇ ਰੱਖੇ ਨੇ, ਅਤੇ ਉਂਝ ਇਹ ਜ਼ਿਆਦਾ ਪੈਰ ਲੱਗਦੇ ਨੇ ਪਲਾਸਟਰ ਦੇ ਤਾਂ ਡੇਲੀ ਧੋਣੇ ਪੈਂਦੇ ਨੇ, ਅਤੇ ਇਹ ਸਪੈਸ਼ਲ ਕੋਈ 6-7 ਨੇ ਸਾਡੇ ਘਰ, ਬਾਕੀ ਮੈਂ ਵੀ ਆਪਣਾ ਛਾਬਾ ਫੜ ਲਿਆ, ਅਤੇ ਬੱਦਲ 'ਚ ਵੈਸੇ ਮਜ਼ਾ ਕੋਈ ਨਹੀਂ ਆਉਣਾ ਵੱਟਣ ਦਾ ਸੁੱਕਣ ਦਾ ਵੀ, ਕਿਉਂਕਿ ਬਾਹਰ ਧੁੱਪੇ ਪਾਣੀਆਂ ਹੁੰਦੀਆਂ ਨੇ ਅਤੇ ਅੰਦਰ ਪਾਓ ਨਾ ਪੰਖਾ ਲਾ ਕੇ ਅੰਦਰ ਹੀ ਪਾ ਸਕਦੇ ਕੱਪੜਾ ਵਿਛਾ ਕੇ, ਲੇਕਿਨ ਜਿਹੜਾ ਲਾਲ ਲਾਲ ਰਹਿੰਦੀਆਂ ਨੇ ਹਨਾ ਧੁੱਪੇ ਪਾ ਦੋ, ਥੋੜੀਆਂ ਚਿੱਟੀਆਂ ਚਿੱਟੀਆਂ ਹੋਈ ਸੋਹਣੀ ਲੱਗਦੀਆਂ ਸੇਵੀਆਂ, ਚਿੱਟੀਆਂ ਹੁੰਦੀਆਂ ਪੈਣ ਬੱਦਲ 'ਚ ਤਾਂ ਘੱਟ ਹੀ ਰਹੀਆਂ, ਤਾਂ ਹੁਣ ਮਜਬੂਰ ਉਹ ਹੈ ਨਾ ਦੱਸਿਆ ਮੈਂ ਚਿੱਟੀਆਂ ਧੁੱਪੇ ਹੁੰਦੀਆਂ ਅੰਦਰ ਪਾਓ ਤੇ ਫਿਰ ਸਹੀ ਸੁੱਕਦੀਆਂ ਵੀ, ਮੈਂ ਥੋੜੀਆਂ ਸਿੰਗਣੀਆਂ ਤੁਸੀਂ ਵੱਟ ਹੀ ਲਓ, ਆਹ ਇੱਕ ਦਿਨ ਦਾ ਕੰਮ ਨੀ ਡੇਲੀ ਲਗਾਤਾਰ ਜਿਹਨੂੰ ਕਿ 10-15 ਕੰਮ, ਤੇ ਪਹਿਲਾਂ ਮੈਂ ਉਹਨਾਂ ਨੂੰ ਵਹਾ ਲਾਂ ਕਿ ਆਟਾ ਜਿਹੜਾ ਮਾਂ ਜਿਹੜਾ ਮੰਗਵਾਇਆ ਨਾ ਸਾਨੂੰ ਤੂੰ ਵਹਾ ਨਾ ਪੰਜ ਕਿਲੋ ਇਹ ਤੇ 5 ਕਿਲੋ ਛਾਪੜ ਇਹ, ਤੇ ਅੰਮੀ ਜੀ ਹੋਰਾਂ ਸਾਨੂੰ ਦੱਸ ਕੇ ਨੀ ਮੰਗਵਾਇਆ, ਸਾਨੂੰ ਦੱਸ ਕੇ ਮੰਗਵਾਉਂਦੇ ਤਾਂ ਅਸੀਂ ਫਿਰ ਕਹਿਣਾ ਸੀ ਕਿ ਰਹਿਣ ਦੋ ਨਾ ਮੰਗਾਈਏ ਵੋ, ਅੰਮੀ ਹੋਰਾਂ ਚੋਰੀ ਚੋਰੀ ਹਮਦਾਂ ਪੈਸੇ ਦਿੱਤੇ ਹਨ, ਤੇ ਇਕੱਠਾ ਪਹਿਲਾਂ ਮਤਲਬ ਪਹਿਲਾਂ ਅਸੀਂ ਵਟਣੀ ਹੁੰਦੀ ਹਾਂ, ਪਹਿਲਾਂ 5 ਕਿਲੋ ਮੰਗਵਾਉਣਾ ਉਹ ਸਾਰਾ ਵੱਟ ਲੈਣਾ ਫਿਰ ਮੰਗਵਾਉਣਾ, ਤੇ ਇਕੱਠਾ ਹੀ ਮਤਲਬ ਅੰਮੀ ਹੋਰਾਂ 10 ਕਿਲੋ ਮੰਗਵਾ ਲਿਆ ਕਿ ਫਿਰ ਹੋਏਗਾ ਘਰ ਦੇ ਸਾਰੇ ਵਟਣਾ ਹੀ ਵਟਣਾ, ਫਿਰ ਇਹਨਾਂ ਦੇ ਨਾ ਚਿੜਮਿੜ ਕਰਨੀ ਲੜਨਾ ਇਹਨਾਂ ਕਿ ਨਾ ਮੰਗਾ ਹੋਰ ਨਾ ਮੰਗਾ, ਉਹ ਤਾਂ ਬੜੇ ਤੇਜ਼ ਨੇ ਵੈਸੇ ਅੰਮੀ ਸਾਹੀ ਵੀ ਕਹਿੰਦੇ ਨੇ ਹੋਰ ਵੀ ਜਿਹੜਾ ਨਾ ਮੰਗਵਾਉਣਾ, ਬਾਕੀ ਜਿਹੜਾ ਨਾ ਮੈਂ ਹੁਣ ਗੱਲਾਂ ਜ਼ਰਾ ਘੱਟ ਕਰਨੀ ਆ, ਬਹਿ ਜੇ ਨਾ ਮੈਂ ਵੀ ਥੋੜ੍ਹੀ ਬਹੁਤੀ ਵੱਟ ਲਾਂ ਸੇਵੀਆਂ,
ਅਮੀ ਸੇਵੀਆਂ ਸੇਵੀਆਂ ਵਾਲਾ ਕੋਈ ਟੱਪਾ ਛੱਪਾ ਨਾ ਜੇ ਆਉਂਦਾ ਸੇਵੀਆਂ ਵਾਟਦੇ ਨੇ ਪਹਿਲਾਂ ਪਹਿਲਾਂ ਬੁੱਢੀਆਂ ਪੈਕ ਵਾਟਦੀਆਂ ਕੋਈ ਥੋੜ੍ਹੇ ਬਹੁਤ ਤੁਸੀਂ ਗੀਤ ਗਾਉਂਦੀਆਂ ਉਹਨੇ ਉਹਨਾਂ ਨਾਲ ਵਾਟਦਿਆਂ ਵੁੱਟਦਿਆਂ ਹੀ ਆ ਸੇਵੀਆਂ ਦਾ ਕਾਲੇ ਟੱਪਾ ਬਿੱਲੀ ਦੀ ਸਪੀਡ ਚੈੱਕ ਕਰੋ ਤੇ ਅਮੀ ਜੁਰਾਂ ਦੀ ਸਪੀਡ ਚੈੱਕ ਕਰੋ ਬਿੱਲੀ ਜੀ ਮਾਰੇ ਗੁੱਸੇ 'ਚ ਬੈਠੇ ਬਿੱਲੀ ਜੀ ਹੋਰੀ ਗੁੱਸੇ 'ਚ ਬੈਠੇ ਜੀ ਵਾਟਦੇ ਜੀ ਅਤੇ ਸੇਵੀਆਂ ਆਟਾ ਕਿਉਂ ਮਲ ਗਿਆ ਉਹਨੇ ਬਥੇਰੀ ਦੁਆਵਾਂ ਮੰਗੀਆਂ ਯਾਰ ਲਾ ਬੱਦਲ ਆਈਏ ਬਿੱਲੀ ਦਵਾ ਕਬੂਲ ਹੋਈ ਬਿੱਲੀ ਹੋਰ ਕੁਛ ਮੰਗ ਲੈਂਦੀ ਹੋਰ ਘੜੀ ਬਿੱਲੀ ਆਪਣੇ ਵਾਸਤੇ ਮਾਂ ਸਾਕਲ ਮੰਗ ਲੈਂਦੀ ਹੋਰ ਲੱਭ ਹੀ ਜਾਂਦੀ ਨਹੀਂ ਅੰਮੀ ਆਹੋ ਉਹ ਘੜੀ ਆਸੀ ਸੀ ਲੱਭ ਹੀ ਜਾਣੀ ਬਾਰਿਸ਼ ਹੋ ਰਹੀ ਹੈ ਆਪ ਕੁਛ ਕਹਿਣਾ ਚਾਹੇਂਗੇ ਹੈ ਗਾਈਸ ਆਪ ਕੁਛ ਕਹਿਣਾ ਚਾਹੇਂਗੇ ਬਾਰਿਸ਼ ਹੋ ਰਹੀ ਹੈ ਬਾਰਿਸ਼ ਹੋ ਰਹੀ ਹੈ ਬਾਰਿਸ਼ ਹੋ ਰਹੀ ਹੈ ਤਾਂ ਕੁਛ ਕਹਿਣਾ ਨਹੀਂ ਚਾਹੇਂਗੇ ਆਪ ਆਪਣਾ ਕੀ ਕਹਿਣਾ ਚਾਹੀਏ ਕੁਛ ਤਾਂ ਕਹੇ ਨਾ ਕਿ ਮਜ਼ਾ ਆ ਰਿਹਾ ਜਾਂ ਨਹੀਂ ਆ ਰਿਹਾ ਮੌਸਮ ਕੈਸਾ ਹੈ ਇਧਰ ਬਤਾਏ ਤਾਂ ਸਹੀ ਨਾ ਬੱਦਲ ਆ ਰਿਹਾ ਇੰਜੋਏ ਕਰ ਰਹੇ ਹੋ ਇੱਧਰ ਵੇਖ ਕੇ ਤਾਂ ਸੋਹਣਾ ਕਿ ਸਾਡੇ ਪਿੰਡ ਬੱਦਲ ਲੱਥਾ ਹੈ ਤੇ ਦੱਸੋ ਸਾਡੇ ਪਿੰਡ ਬੱਦਲ ਲੱਥਾ ਦਾ ਅਸੀਂ ਇੰਜੋਏ ਕਰ ਰਹੇ ਹਾਂ ਇੰਜੋਏ ਕਰ ਰਹੇ ਹਾਂ ਹਾਂ ਹੋਰ ਬਸ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਸ਼ੇਅਰ ਕਰੋ ਚਾਚੂ ਜੀ ਇੱਧਰ ਜੋ ਨਾ ਚੁੱਪ ਕਰਕੇ ਖੜੇ ਤੇ ਮੈਂ ਆਈ ਸੀ ਕਿਹਾ ਮੈਨੂੰ ਕੋਈ ਪਤਾ ਨਹੀਂ ਕਿਹਾ ਅਭੀ ਸਹੀ ਚਾਚੂ ਜੀ ਤਾਂ ਜੋ ਨੇ ਚੁੱਪ ਕਰਕੇ ਖੜੇ ਥੇ ਮੈਂ ਯਹਾਂ ਖੜੇ ਹੋ ਕੇ ਵੀਡੀਓ ਬਣਾ ਰਹੀ ਸੀ ਮੈਨੇ ਕਿਹਾ ਚਾਚੂ ਜੀ ਕੋ ਜੋ ਹੈ ਨਾ ਛੇੜ ਲੇਤੇ ਹੈ ਫਰੰਟ ਕਾ ਮੈਨੇ ਕੈਮਰਾ ਕੀਆ ਹੋਇਆ ਫਰੰਟ ਪੇ ਜੋ ਹੈ ਨਾ ਸਹੀ ਵੀਡੀਓ ਨਹੀਂ ਬਣ ਰਹੀ ਅੰਮੀ ਉਹਨੂੰ ਗੱਲਾਂ 'ਚ ਲਾ ਕੇ ਮੈਂ ਫਿਰ ਬੈਠ ਥਾ ਕੇ ਬਾਹਰ ਆ ਗਈ ਟਾਈਮ ਹੋ ਗਿਆ 11:20 21 ਮਿੰਟ ਹੋ ਗਏ ਹੈ ਔਰ ਬਾਕੀ ਜੋ ਹੈ ਨਾ ਮੈਂ ਅਭੀ ਇਤਨੇ ਟਾਈਮ ਪੇ ਸ਼ੁਰੂ ਕਰਨੇ ਲੱਗੀ ਹੂੰ ਦੇਖਤੇ ਹੈ ਕਿਤਨੇ ਟਾਈਮ ਮੇਂ ਜੋ ਹੈ ਨਾ ਯੇ ਹਮਾਰਾ ਆਟਾ ਖਤਮ ਹੋਤਾ ਹੈ ਅੱਲਾ ਪਾ ਕੇ ਕੁਦਰਤ ਚੈੱਕ ਕਰੇ ਅਭੀ ਜੋ ਹੈ ਨਾ ਘੰਟਾ ਇੱਕ ਪਹਿਲੇ ਇਤਨੀ ਬਾਰਿਸ਼ ਹੋ ਰਹੀ ਸੀ ਤੋ ਅਭੀ ਜੋ ਹੈ ਨਾ ਇਤਨੀ ਧੁੱਪ ਨਿਕਲ ਆਈ ਹੈ ਕਿ ਆਂਖੇ ਜੋ ਹੈ ਨਾ ਨਹੀਂ ਖੁੱਲਦੀ ਮਾਸ਼ਾ ਚੈੱਕ ਕਰਨੀ ਕਿਤਨੇ ਜੋ ਹੈ ਨਾ ਪਿਆਰੇ ਪਿਆਰੇ ਛੋਟੇ ਛੋਟੇ ਨਾ ਬਾਦਲ ਬਣੇ ਹੋਏ ਹੈ ਉਹ ਫੁੱਲ ਜੋ ਹੈ ਨਾ ਕਰਕ ਧੁੱਪ ਨਿਕਲ ਆਈ ਹੈ ਸਿਹਨ ਜੋ ਹੈ ਨਾ ਖੁਸ਼ਕ ਹੋ ਗਿਆ ਔਰ ਅਭੀ ਜੋ ਹੈ ਨਾ ਜ਼ਰਾ ਵੀ ਨਹੀਂ ਲੱਗ ਰਿਹਾ ਕਿ ਬਾਰਿਸ਼ ਜੋ ਹੈ ਨਾ ਹੋ ਰਹੀ ਹੈ ਇਹ ਦਰਖਤ ਅਭੀ ਵੀ ਇਸਕੇ ਉੱਪਰ ਜੋ ਹੈ ਨਾ ਹੈ ਪਾਣੀ ਬਾਰਿਸ਼ ਕਾ ਗਿਰੀ ਹੈ ਨਾ ਬੂੰਦੇ ਤਾਂ ਮੈਂ ਜੋ ਹੈ ਨਾ ਅੰਦਰ ਬੈਠ ਕੇ ਸਵਈਆਂ ਹੀ ਬਣਾ ਰਹੀ ਸੀ ਪੰਜਾਬੀ ਮੈਂ ਬੋਲੇ ਤੋਂ ਜ਼ਿਆਦਾ ਮਜ਼ਾ ਆਏਗਾ ਮੈਂ ਜੋ ਹੈ ਨਾ ਅੰਦਰ ਬਹਿ ਕੇ ਸੇਵੀਆਂ ਵੱਟ ਰਹੀ ਸਾਂ ਅਤੇ ਲਾਈਟ ਜਿਹੜਾ ਨਾ ਤੁਰ ਗਈ ਹੈ ਅਤੇ ਹੁਣ ਮੈਂ ਥੋੜ੍ਹੀ ਦੇਰ ਲਈ ਉੱਠੀ ਹਾਂ ਉਹ ਵੀ ਜੋ ਹੈ ਨਾ ਵੀਡੀਓ ਬਣਾਉਣ ਵਾਸਤੇ ਅਤੇ ਪਹਿਲਾਂ ਬਾਰਿਸ਼ ਆ ਰਹੀ ਸੀ ਜਦੋਂ ਵੱਟਣੀਆਂ ਸ਼ੁਰੂ ਕੀਤੀਆਂ ਹਨ ਅਤੇ ਬਾਹਰ ਤਾਂ ਪਾਣੀਆਂ ਨਾ ਹਨ ਅਤੇ ਇਸ ਤਰ੍ਹਾਂ ਹੀ ਚਾਰਪਾਈ ਅੰਦਰ ਰੱਖ ਕੇ ਨਾ ਚਾਰਪਾਈ ਅੰਦਰ ਡਾ ਕੇ ਉੱਤੇ ਆ ਕੱਪੜਾ ਵਿਛਾ ਲਿਆ ਸੀ ਅਤੇ ਸਵਈਆਂ ਜਿਹੜੀਆਂ ਨਾ ਇੱਥੇ ਹੀ ਪਾ ਕੇ ਜਾ ਰਹੇ ਹਾਂ ਉੱਤੇ ਖਿਲਾ ਰਹੇ ਹਾਂ ਇਹਦੇ ਉੱਤੇ ਕਿ ਖੁਸ਼ਕ ਅੰਦਰ ਹੀ ਹੋਈਆਂ ਨਾਲ ਪੰਖਾ ਲਾਇਆ ਸੀ ਹੁਣ ਤਾਂ ਬੰਦ ਹੋ ਗਿਆ ਲਾਈਟ ਚਲੀ ਗਈ ਹੈ ਅਤੇ ਇੱਥੇ ਚੈੱਕ ਕਰੋ ਮਾਸ਼ਾਅੱਲਾ ਹੀ ਕਿੰਨੀਆਂ ਵਾਰੀ ਜੋ ਹੈ ਨਾ ਵੱਟ ਲਈਆਂ ਨੇ ਕੱਪੜਾ ਵੀ ਸਫੇਦ ਸਫੇਦ ਸਹੀ ਨਜ਼ਰ ਹੀ ਨਹੀਂ ਆਉਣੀਆਂ ਹਲਕੇ ਹਲਕੇ ਜਿਹੜਾ ਨਾ ਨਜ਼ਰ ਆ ਰਹੀਆਂ ਨੇ ਇਹ ਚੈੱਕ ਕਰੋ
ਤੇ ਨਾਲ ਜਿਹੜਾ ਨਾ ਹੁਣ ਧੁੱਪ ਵੀ ਨਿਕਲ ਆਈ ਹੈ ਤੇ ਘਰ ਕੋਈ ਹੈ ਨਹੀਂ ਹੁਣ ਕੱਲਿਆਂ ਤੇ ਮੰਜੀ ਚੁੱਕ ਕੇ ਬਾਹਰ ਧੁੱਪੇ ਕੱਢੀ ਨਹੀਂ ਜਾਣੀ ਤੇ ਉਹ ਵੀ ਨਾ ਹਈ ਆਸਰਾ ਹੋ ਰਿਹਾ ਕਿ ਕਦੀ ਕਦੀ ਬੱਦਲ ਬਣ ਰਹੇ ਨੇ ਕਦੀ ਜਿਹੜਾ ਧੁੱਪ ਨਿਕਲ ਰਹੀ ਹੈ ਤੇ ਫਿਲਹਾਲ ਚਾਰ ਭਾਈ ਅੰਦਰ ਹੀ ਹੈ ਤੇ ਘਰ ਕੋਈ ਵੀ ਨਹੀਂ ਹੁਣ ਕੋਈ ਆਉਂਦਾ ਹੈ ਨਾ ਤੇ ਫਿਰ ਘਰ ਜਾਣਾ ਯਕਦਮ ਖਾਲੀ ਹੋ ਗਿਆ ਟਾਈਮ ਜਿਹੜਾ ਨਾ ਹੋਇਆ ਅਜੇ 12:45 ਹੋਣ ਲੱਗੇ 40 ਮਿੰਟ ਹੋਏ ਹੈ ਤਕਰੀਬਨ ਮੈਂ ਸ਼ੁਰੂ ਕੀਤਾ ਥਾ 11:21 ਪੇ ਤੋ ਖਤੀਜਾ ਅਹਿਮਦ ਕੀ ਮਾਮਾ ਮੈਂ ਔਰ ਅੰਮੀ ਜੋ ਹੈ ਨਾ ਯੇ ਬਣਾ ਰਹੇ ਥੇ ਬੈਠ ਕੇ ਸਵਾਈਆਂ ਤੋ ਮੈਨੇ ਕਹਾ ਥਾ ਟਾਈਮ ਆਪਕੋ ਦਿਖਾ ਦੇਤੀ ਹੂੰ ਦੇਖਦੇ ਕਿਤਨੇ ਟਾਈਮ ਜੋ ਹੈ ਨਾ ਹਮਾਰਾ ਯੇ ਆਟਾ ਖਤਮ ਹੋਤਾ ਹੈ ਤੋ ਯੇ ਚੈੱਕ ਕਰੇ ਵੈਸੇ ਕਾ ਵੈਸੇ ਬੜਾ ਹੁਆ ਥੋੜੀ ਸੀ ਜੋ ਹੈ ਨਾ ਅਭੀ ਬਣਾਈ ਹੈ ਜੋ ਆਪਕੋ ਦਿਖਾ ਕੇ ਆਈ ਹੂੰ ਚਾਰ ਪਾਈ ਪੇ ਮੁਹੱਲੇ ਮੇਂ ਜੋ ਨਾ ਹਮਸਾਇਓ ਘਰ ਕੁਰਾਨ ਖਾਨੀ ਹੈ ਤੋ ਉਨਹੋਨੇ ਜੋ ਹੈ ਨਾ ਬੁਲਾ ਲਈ ਹੈ ਅੰਮੀ ਜੀ ਵੀ ਚਲੇ ਗਏ ਖਤੀਜਾ ਵੀ ਚਲੀ ਗਈ ਹੈ ਫਰਵਾ ਵੀ ਚਲੀ ਗਈ ਹੈ ਤੋ ਸਭਕੋ ਕਹਿ ਰਹੇ ਥੇ ਆਓ ਮੁਝੇ ਵੀ ਕਹਿ ਰਹੇ ਥੇ ਤੋ ਮੈਂ ਜੋ ਹੈ ਨਾ ਨਹੀਂ ਗਈ ਮੈਨੇ ਕਹਾ ਜੋ ਆਪ ਲੋਕ ਸਭ ਜਾਓ ਮੈਂ ਆਹਿਸਤਾ ਆਹਿਸਤਾ ਜੋ ਹੈ ਨਾ ਬਣਾਤੀ ਹੂੰ ਤੋ ਅਭੀ ਜੋ ਹੈ ਮੈਂ ਅਕੇਲੇ ਲੱਗੀ ਹੋਈ ਹੂੰ ਇੱਧਰ ਤੋ ਸਾਥ ਜੋ ਹੈ ਲਾਈਟ ਵੀ ਚਲੀ ਗਈ ਅਭੀ ਜੋ ਹੈ ਗਰਮੀ ਲੱਗਣੇ ਲੱਗੀ ਤੇ ਸਾਥ ਧੁੱਪ ਹੀ ਨਿਕਲ ਆਈ ਥੀ ਤੋ ਐਸੇ ਆਵਾਜ਼ ਆ ਰਹੀ ਸੀ ਹੋਈ ਥੀ ਸਾਥ ਹੱਥ ਪਸੀਨਾ ਆ ਰਹਾ ਥਾ ਤੋ ਸਹੀ ਜੋ ਹੈ ਨਾ ਬਣ ਰਹੀ ਥੀ ਨਹੀਂ ਥੀ ਰਹੀ ਸਾਥ ਮੈਂ ਇੱਧਰ ਖੁਸ਼ਕ ਆਟਾ ਰੱਖਾ ਹੋਇਆ ਉਹ ਥੋੜ੍ਹਾ ਥੋੜ੍ਹਾ ਲਗਾ ਲਗਾ ਕੇ ਨਾ ਪਸੀਨਾ ਆ ਰਹਾ ਥਾ ਫਿਰ ਜੋ ਹੈ ਨਾ ਮੈਂ ਬਣਾ ਰਹੀ ਥੀ ਇੱਧਰ ਤੋ ਮੈਨੇ ਕਹਾ ਅਭੀ ਦਿਖਾਈ ਦੇਤੇ ਹੈ ਮੌਸਮ ਚੈੱਕ ਕਰੇ ਕਿਤਨੀ ਜਲਦੀ ਜੋ ਹੈ ਨਾ ਸਾਥ ਹੀ ਚੇਂਜ ਹੋ ਗਿਆ ਬਾਕੀ ਅਭੀ ਆਹਿਸਤਾ ਆਹਿਸਤਾ ਬਣਾਤੀ ਹੂੰ ਦੇਖਦੇ ਹਾਂ ਕਿਤਨੇ ਟਾਈਮ ਮੇਂ ਜੋ ਹੈ ਨਾ ਅਮੀ ਲੋਕ ਵਾਪਿਸ ਆਤੇ ਹੈ ਤੋ ਐਡੀ ਤੇ ਮੈਂ ਸ਼ੇਅਰਨੀ ਹੈ ਨਹੀਂ ਕਿ ਉਹਨਾਂ ਦੇ ਆਉਂਦਿਆਂ ਤੱਕ ਨਾ ਮੈਂ ਸਾਰਾ ਖਤਮ ਕਰ ਚਾਂਗੀ ਆਹਿਸਤਾ ਆਹਿਸਤਾ ਬਣਾਉਣੀ ਹੈ ਬਾਕੀ ਉਹ ਵੀ ਆਉਂਦੇ ਨੇ ਤੇ ਫਿਰ ਦੇਖਦੇ ਹਾਂ ਜੋ ਵੀ ਸੂਰਤ ਆ ਜਾਂਦੀ ਹੈ ਨਾਲ ਜਿਹੜਾ ਨਾ ਲਾਈਟ ਵੀ ਆ ਗਈ ਅੱਲਾਹ ਬਾਦ ਸ਼ੁਕਰ ਲਾਈਟ ਆ ਗਈ ਉਹਨੂੰ ਪਤਾ ਲੱਗ ਗਿਆ ਕਿ ਜੈਨੀ ਬਾਜੀ ਜਿਹੜਾ ਢਿੱਲੀ ਹੋ ਰਹੀ ਹੈ ਇਹਨੂੰ ਜਿਹੜਾ ਨਾ ਨੁਸਤੀ ਸੁਸਤੀ ਚੜ੍ਹਦੀ ਹੈ ਭਾਈ ਅਤੇ ਲਾਈਟ ਪਈ ਜਾ ਰਹੇ ਨੇ ਮਾਸ਼ਾਅੱਲਾ ਲਾਈਟ ਆ ਗਈ ਤੂੰ ਫਟਾਫਟ ਜਿਹੜਾ ਨਾ ਮੈਂ ਬੈਕ ਵਾਟ ਲਾਇਆ ਨਾ ਉਹਨੇ ਮਿਊਰੀ ਵਾਪਸ ਆਉਣ ਤੇ ਕਹਿਣ ਤੂੰ ਸਾਡੇ ਆਉਂਦਿਆਂ ਨੂੰ ਕੀਤਾ ਕੀ ਹੈ ਕੀਤਾ ਵੀ ਹੋਇਆ ਇੱਕ ਇੱਕ ਸਾਲ ਤੁਹਾਨੂੰ ਪਤਾ ਵੱਟੀ ਦੀ ਇੰਨੀ ਮਿਹਨਤ ਕਰਨੀ ਪੈਂਦੀ ਹੈ ਕੀਤਾ ਵੀ ਹੋਇਆ ਤੁਹਾਨੂੰ ਕਹਿੰਦਾ ਤੂੰ ਕੀਤਾ ਕੀ ਸਾਡੇ ਆਉਂਦਿਆਂ ਨੂੰ ਤੂੰ ਜੇ ਮੈਂ ਫਟਾਫਟ ਮੋਬਾਈਲ ਰੱਖੀ ਸਾਈਡ 'ਤੇ ਅਤੇ ਪੈਕ ਜਿਹਨਾਂ ਮੈਂ ਵਾਟ ਲਾਂ ਫਿਰ ਇਹ ਚੈੱਕ ਕਰੇ ਇੱਧਰ ਵੀ ਜੋ ਹੈ ਨਾ ਪੰਖਾ ਲਗਾਇਆ ਹੋਇਆ ਤੋ ਸਾਥ ਹਵਾ ਲੱਗ ਰਹੀ ਹੈ ਫਿਰ ਆਹਿਸਤਾ ਆਹਿਸਤਾ ਜੋ ਹੈ ਨਾ ਇਹ ਖੁਸ਼ਕ ਹੋ ਜਾਏਗੇ ਬਾਕੀ ਆਲ ਦੁਆਲੇ ਜੋ ਗਾਸ਼ ਆ ਥੋੜ੍ਹਾ ਬਹੁਤ ਇਹ ਕੱਪੜੇ ਛੱਪੜੇ ਹਮਾਰੇ ਖਿਲੜੇ ਹੋਏ ਨੇ ਬਿਸਤਰ ਵਗੈਰਾ ਇਨਕੋ ਜ਼ਰਾ ਇਗਨੋਰ ਕੀਜੀਏਗਾ ਹਮੇ ਦੇ ਟਾਸ ਲੋਕ ਵੀ ਘਰ ਜੋ ਹੈ ਨਾ ਐਸੇ ਹੋਤੇ ਗੰਦ ਛੰਦ ਵੀ ਐਸੇ ਪਿਆ ਸਫਾਈ ਹੋਈ ਹੈ ਬਸ ਇਹ ਚੀਜ਼ਾਂ ਥੋੜ੍ਹੀਆਂ ਇਸ ਤਰ੍ਹਾਂ ਹੀ ਪਈਆਂ ਹੁੰਦੀਆਂ ਨੇ ਅਤੇ ਇਸ ਵਾਸਤੇ ਇੰਝ ਲੱਗਦਾ ਲੱਗ ਰਿਹਾ ਹੁੰਦਾ ਜਿਵੇਂ ਗੰਦ ਪਿਆ ਲੇਕਿਨ ਗੰਦ ਨਹੀਂ ਪਿਆ ਤੁਹਾਨੂੰ ਪਤਾ ਇਹ ਸਫਾਈ ਜਿਹਾ ਨਾ ਬਈ ਰੱਖਣੇ ਆ ਘਰ ਦੀ ਹੁਣ ਮੇਰੀ ਚੱਪੜ ਚੱਪੜ ਸੁਣ ਕੇ ਕੁਛ ਕਹਿੰਦੇ ਹੋਣੇ ਨੇ ਚਾਲੇ ਮਤਲਬ ਕਿ ਕਹਿਣਾ ਚੱਪੜ ਚੱਪੜ ਕਰੀ ਜਾਂਦੀ ਨਾਲ ਕਹਿੰਦੀ ਮੈਂ ਵਾਟ ਲਾਂ ਫਟਾਫਟ ਨਾਲ ਫਿਰ ਚੱਪੜ ਚੱਪ ਕਰਨ ਆਈ ਜਾਂਦੀ ਫਿਰ ਕੁਛ ਲੋਕ ਕਹਿੰਦੇ ਚਾਹਣਾ ਇਹ ਚਾਲੇ ਜਾ ਕੇ ਸੇਵੇ ਵਾਟ ਇਸ ਤੋਂ ਪਹਿਲਾਂ ਕਿ ਤੁਸੀਂ ਕਮੈਂਟ ਵਿੱਚ ਲਿਖੋ ਇਹ ਚਾਲੇ ਤੇ ਮੈਂ ਜਦ ਨਾ ਚੱਲ ਕੇ ਬਹਿ ਕੇ ਹੁਣ ਫਟਾਫਟ ਵਾਟ ਲਾਂ ਟਾਈਮ ਹੋ ਗਿਆ 4:10 ਧੂਪ ਜੋ ਹੈ ਨਾ ਬਾਅਦ ਮੈਂ ਸਹੀ ਨਿਕਲੀ ਹੋਈ ਸੀ ਮੈਨੇ ਆਪਕੋ ਦਿਖਾਇਆ ਤਾਂ ਚਾਰ ਪਾਈ ਜੋ ਹੈ ਨਾ ਹਮਨੇ ਬਾਹਰ ਨਿਕਾਲ ਲਈ ਥੀ ਸਵਾਈਓ ਵਾਲੀ ਕਿ ਸਹੀ ਜੋ ਹੈ ਨਾ ਫਿਰ ਬਹੁਤ ਹੋ ਜਾਏ ਖੁਸ਼ਕ ਜਬ ਧੂਪ ਨਿਕਲੀ ਥੀ ਉਸਕੇ ਬਾਅਦ ਧੂਪ ਹੀ ਰਹੀ ਸੀ ਤੋ ਅੰਮੀ ਲੋਕ ਜੋ ਹੈ ਨਾ ਬਾਅਦ ਮੈਂ ਆ ਗਏ ਥੇ ਅੰਮੀ ਜੀ ਨਾਲ ਜੋ ਹੈ ਨਾ ਚਾਰ ਪਾਈ ਬਾਹਰ ਨਿਕਲਵਾਈ ਇੱਧਰ ਰੱਖੀ ਅਭੀ ਜੋ ਹੈ ਨਾ ਫਿਰ ਇੱਧਰ ਡਾਲ ਰਹੇ ਥੇ 4:10 ਹੋਏ ਹੈ ਤੋ ਅਭੀ ਜੋ ਹੈ ਨਾ ਹਮਾਰਾ ਕੰਮ ਹੋ ਗਿਆ ਖਤਮ ਜੋ ਸ਼ੋਪਰ ਆਪਕੋ ਦਿਖਾਏ ਥੇ ਨਾ ਉਹ ਸਾਰਾ ਨਹੀਂ ਖਤਮ ਹੋਊਗਾ ਜਿੰਨਾ ਅਸੀਂ ਮਾਲ ਕੇ ਬੈਠੇ ਸਾਂ ਜਿਹੜਾ ਤੁਹਾਨੂੰ ਡੱਬੀ 'ਚ ਵਹਾਇਆ ਸੀ ਉਹ ਵਾਲਾ ਖਤਮ ਹੋ ਗਿਆ ਸਿਰਫ ਉਹ ਹੀ ਖਤਮ ਹੋਇਆ ਉਹ ਖਤਮ ਕਰਕੇ ਉਸ ਜਿਹੜਾ ਡੱਬੀ 'ਚ ਵਹਾਏ ਨਾ ਉਹ ਆਟਾ ਖਤਮ ਕਰਨ ਤੋਂ ਬਾਅਦ ਜਦੋਂ ਮਿਊਰੀ ਆ ਗਿਆ ਹੈ ਨਾ ਅਮੀਰ ਆ ਕੇ ਫਿਰ ਥੋੜ੍ਹਾ ਜਿਹਾ ਨਾ ਹੋ ਉਹਦੇ ਤੋਂ ਨਾ ਥੋੜ੍ਹਾ ਘੱਟ ਥੋੜ੍ਹਾ ਜਿਹਾ ਹੋ ਰਿਹਾ ਇੰਨਾ ਮਤਲਬ ਨਾ ਫਿਰ ਅੰਮੀ ਜੀ ਨੇ ਗੁੰਨਿਆ ਸੀ ਅਤੇ ਉਹ ਵੀ ਜਿਹੜਾ ਨਾ ਸਾਰਾ ਹੁਣ ਵੱਟ ਕੇ ਅਤੇ 4 ਵੱਜ ਗਏ ਨੇ ਅਤੇ ਹੁਣ ਥੋੜ੍ਹਾ ਰੈਸਟ ਕਰ ਲਈ ਕਿਉਂਕਿ ਸੁਬਾਹ ਦੇ ਬੈਠੇ ਹਾਂ ਪਰ ਸ਼ਾਮੇ ਚੈੱਕ ਕਰੋ ਕਿੱਥੇ ਕਿੱਥੇ ਤੱਕ ਤੁਰ ਗਏ ਨੇ ਅਤੇ ਹੁਣ ਥੋੜ੍ਹੀ ਜਿਹੀ ਰੈਸਟ ਕਰਕੇ ਫਿਰ ਰਾਤ ਦੀ ਹਾਂਡੀ ਰੋਟੀ ਤੁਹਾਨੂੰ ਪਤਾ ਕਰਨੀ ਹੈ ਇਸ ਵਾਸਤੇ ਮੀਆਂ ਦੇ 2 ਦਫ਼ਾ ਮਾਲ ਕੇ ਵੱਟ ਲਿਆ ਅੰਮੀ ਕਹਿੰਦੇ ਨੇ ਹੁਣ ਚਲੋ ਰੈਸਟ ਕਰ ਥੋੜ੍ਹੀ ਦੇਰ ਫਿਰ ਸੁਬਹ ਜ਼ਿੰਦਗੀ ਰਹੀ ਅਤੇ ਇਨਸ਼ਾਅੱਲਾ ਸੁਬਹ ਫਿਰ ਸੁਬਹ ਹੁਣ ਅੰਮੀ ਨਾ ਕੰਮ ਸ਼ੰਮ ਕਰਵਾ ਕੇ ਫਿਰ ਸਾਨੂੰ ਐਸਾ ਕੰਮ ਲਾ ਦੇਣਾ ਆਟਾ ਮੀਰੋ ਮਲ ਲੈਣਾ ਓਏ ਓਏ ਖਰਾਬ ਹੋ ਜਾਣੀ ਇੱਧਰ ਗੀਲੀਆਂ ਵੀ ਉੱਪਰ ਸੇ ਇੱਧਰ ਆ ਜਾਓ
ਮੇਰੇ ਸੇ ਤੋ ਅਭੀ ਰੈਸਟ ਹੋਣੀ ਨਹੀਂ ਕਿਉਂਕਿ ਚਾਰ ਸੇ ਉਪਰ ਕਾ ਹੋ ਗਿਆ ਅਭੀ 11 ਮਿੰਟ ਹੋ ਗਏ 4 ਵਜ ਕੇ ਤੋ ਰੈਸਟ ਤੋ ਮੇਰੇ ਸੇ ਹੋਣੀ ਨਹੀਂ ਮੈਨੇ ਅਭੀ ਜੋ ਨਾ ਵੀਡੀਓ ਐਡ ਕਰਨੀ ਹੈ ਉਸਕੇ ਬਾਅਦ ਨਾ ਫਿਰ ਸਾਥ ਖਾਣਾ ਬਣਾਉਣ ਲੱਗ ਜਾਣਾ ਤੋ ਮੇਰੇ ਸੇ ਰੈਸਟ ਹੋਣੀ ਨਹੀਂ ਮੇਰੇ ਸੇ ਜੋ ਨਾ ਰਾਤ ਕੀ ਰੈਸਟ ਹੋਣੀ ਇਹ ਦੇਖੋ ਕਿਤਨਾ ਇਹ ਡੀਟ ਬੱਚਾ ਹੈ ਓਏ ਆਪਕੋ ਮਨਾ ਕੀ ਹੈ ਨਾ ਨਾਨੀ ਸੇ ਦਾਬਾ ਫੜੇਗਾ ਫਿਰ ਮਨਾ ਹੋਣੇ ਆਪਨੇ ਹੈਂ ਮਾਮਾ ਢੂੰਡ ਰਹੀ ਥੀ ਆਪਨੇ ਟਿਊਸ਼ਨ ਜਾਣਾ ਥਾ ਬਾਕੀ ਮੈਂ ਅਭੀ ਫਟਾਫਟ ਵਲੌਗ ਐਡ ਕਰਕੇ ਅਪਲੋਡ ਕਰ ਲੂੰ ਥੋੜ੍ਹਾ ਲੇਟ ਹੋ ਜਾਤਾ ਫਿਰ ਨੈਟ ਵੀ ਜੋ ਹੈ ਨਾ ਅੱਜ ਕੱਲ੍ਹ ਆਪਕੋ ਪਤਾ ਬਹੁਤ ਬਹੁਤ ਜੋ ਹੈ ਨਾ ਸਲੋ ਚੱਲ ਰਿਹਾ ਤੋ ਫਿਰ ਅਪਲੋਡਿੰਗ ਵੀ ਜੋ ਹੈ ਨਾ ਆਹਿਸਤਾ ਹੋਤੀ ਹੈ ਤੋ ਇਸ ਲਈ ਜੋ ਮੈਂ ਫਟਾਫਟ ਐਡ ਕਰਕੇ ਅਪਲੋਡ ਕਰ ਲੂੰ ਤੋ ਇਹ ਤਾਂ ਮੈਂ ਅੱਜ ਕੀ ਛੋਟੀ ਸੀ ਅਮਰਦਾਸ ਵੀਡੀਓ ਜਿਹਨਾਂ ਅੱਜ ਕੀ ਵੀਡੀਓ ਬਹੁਤ ਪਸੰਦ ਆਈ ਹੋਗੀ ਵੀਡੀਓ ਪਸੰਦ ਲਾਈਕ ਕਰ ਦੀਜੀਏ ਚੈਨਲ ਕੋ ਸਬਸਕ੍ਰਾਈਬ ਕਰ ਲੀਜੀਏ ਕੋਈ ਵੀ ਗਲਤੀ ਹੋ ਮੈਂ ਦੋਵਾਂ ਯਾਦ ਰੱਖੇ ਮਿਲਦੇ ਆਪਸੇ ਇਨਸ਼ਾਅੱਲਾ ਕੱਲ੍ਹ ਵਾਲੀ ਵੀਡੀਓ ਮੈਂ ਜ਼ੈਨੀ ਬਾਜੀ ਕੋ ਦੀਜੀਏ ਇਜਾਜ਼ਤ ਅੱਲਾ ਹਾਫਿਜ਼।